टैली करो वोटर नु अंदर जान दो रस्ते च रोकण दा मतलब ही नहीं बनता वोटर नु क्यों रस्ते च क्यों रोक रहे हैं नहीं नहीं गलत गलत दसो राइट है खड़े होगा तो इतने खड़े हो राइट है तुम सानू दसो राइट है सवेर के 8 बजे का ही कुछ चल रहा है शरेआम धक्का चल रहा है शरेआम धक्का चल रहा है की तरीका है दसो सानू अपने बालों को खींच रहे हैं की कहना चाहोगे जी की कहना चाहोगे लिस्ट लेके तुम आ रहे हैं कुछ नहीं सर उन्होंने सानू बूथ नंबर पुछते ही बूथ नंबर दसिया तो कुछ गल बाहर लगे बाहर थोड़े अंदर की क्यों आ रहे नहीं सर उन्होंने को पर्चे ही देते उन्होंने बूथ नंबर है नहीं सर अंदर नहीं आ सकते अभी कुछ नहीं कहा पर असि कुछ नहीं गल की कोई किसी बूथ तो दोस्त जो अभी कहने सू कई गल नहीं कोई गल नहीं हो जूगा जी लिस्ट का चक्कर यह है कि देखो बूथ लगे हुए बाहर असी इंडिपेंडेंट खड़े हाँ साडे बूथ भी बाहर आ पार्टियां बूथ भी बाहर आ और अंदर वोट पै रही है पर इत्थे सेंटर दे विच खड़े होके वोटर नू रोक के ओदियां लिस्टां चेक हो रही हैं ओह की गल है कि सानू दसो एक कांग्रेस दे अमरीक हां वोट वास्ते भी वोट किसी पाओ असि कहते किसी वोट पाओ अधिकार है अंदर लिस्टा पर मंगा जी है नहीं सी अपनी वोट मैं खड़े होने का अधिकार है मैं तो कहना चलो अधिकार नहीं है पर लेकिन उन्होंने सानू पूछा भी सानू बूथ दस दियो उदों ते बूथ नंबर है नहीं सीगा असीं बूथ नंबर दस्सिया उन्होंने होर कुछ नहीं कीता मेरा नाम मलकीत सिंह सी मैं लगा सी फोन भरा मैं साडा पतंग लै ते होर की ਬੂਟਾ ਪਾਈ ਜਾਂਦੇ ਆ ਨਾਲ ਦਾ ਜੇ ਬੰਦੇ ਦਾ ਵਾਹ ਖਲਾਰੇ ਦਾ 15 ਉਹ ਨਾਲ ਬੂਟਾ ਪਾਈ ਜਾਂਦੇ ਜਿਹੜਾ ਵੀ ਉਹਦਾ ਵਰਕਰ ਉਹਨੂੰ ਨਹੀਂ ਪਾਉਣ ਦਿੰਦੇ ਆ ਵੀ ਉਂਗਲ ਨਾਪ ਕੇ ਬੂਟਾ ਪਾਈ ਜਾਂਦੇ प्रशासन नूं गल कीती गई कंप्लेंट कीती गई हां जी बेनती कीती फोन कीता रात नूं करदे कि उहनां वल्लों जिहड़ा है इस ये तुसीं हुण आपदा बूथ क्यों लगा के बैठे हो हां जी फिर बूथ क्यों लाया तुसीं भाई बाइक करता जी देख के लाता जी बाइक भाई लोकां नूं दस रहे ने जी दस रहे जी बाइक करते पता लगे उहनां ने जिहड़ा सर अकाली दल धक्केशाही दे आरोप लगा रहे इस बार दे विच तुसीं की कहना चाहुंदे बिल्कुल झूठ बोल रहे हैं वो आए अगर बैठे अपनी कुर्सियां संभालें या सामने गुरुद्वारा है वो जाकर वहाँ गुरु के सामने ये कह दे कि हमने उन्हें बाहर निकाला है या कुछ गुंडागर्दी की है तो मैं वो छोड़कर अपने घर जाकर बैठ जाऊँगा बिल्कुल शांति आप पुलिस से पूछ सकते हैं जो अंदर खुद जाकर आप चेक कर सकते हैं अपना वोटर कार्ड दिखाइयो जी फड़ा दियो वाइट ਤੁਸੀਂ ਆਪ ਦੇਖ ਸਕਦੇ ਹੋ ਇਹ ਕਿੰਨਾ ਜ਼ਰੂਰੀ ਹੈ ਮੇਰੇ ਲਈ ਜੋ ਵਿਆਹ ਵਾਲੇ ਦਿਨ ਮੈਂ ਵੋਟ ਪਾਉਣ ਆਇਆ ਅਤੇ ਆਈ ਥਿੰਕ ਇਹ ਸਭ ਨੂੰ ਪਾਉਣੀ ਚਾਹੀਦੀ ਵੋਟ ਕੋਈ ਘਰੇ ਨਹੀਂ ਬੈਠਣਾ ਚਾਹੀਦਾ ਆਪਣਾ ਜੀ ਦੇਸ਼ ਸੁਧਾਰਨਾ ਹੈ ਜੀ ਆਪਾਂ ਨੂੰ ਅੱਗੇ ਆਉਣਾ ਤਾਂ ਪੈਣਾ ਹੀ ਹੈ
स्पैशली अपना यूथ आ जो जिन्होंने भरोसा उठ चुका है पॉलिटिक्स से पॉलिटिशियन से उठ चुका है। मैं उन्होंने यही अपील करदा कि भाई उठो सारे एको कदम चको तो वोट पाओ तो देश सुधारो। Thank you.
ਦਾ ਰੈੱਡ ਫਾਊਂਡੇਸ਼ਨ ਐਨ ਜੀ ਓ ਵੱਲੋਂ ਜਿਹੜਾ ਕਿ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਅਤੇ ਕੰਪਲੀਟ ਬੋਡੀ ਜਿੰਮ ਦੇ ਨਾਲ ਮਿਲ ਕੇ ਵਿਸ਼ਕਰਮਾ ਧਰਮਸ਼ਾਲਾ ਲੁਧਿਆਣਾ ਦੇ ਵਿੱਚ ਅਤੇ ਜਿਹੜਾ ਸਾਡਾ ਕੈਂਪ ਹੈ ਇਹ 6ਵਾਂ ਬਲੱਡ ਡੋਨੇਸ਼ਨ ਕੈਂਪ ਹੈ। ਡੀ ਐੱਮ ਸੀ ਹੋਸਪਿਟਲ ਦੀ ਟੀਮ ਪਹੁੰਚੀ ਹੈ ਇੱਥੇ ਅਤੇ ਸਾਡਾ ਟਾਰਗੇਟ ਹੈਗਾ ਤਕਰੀਬਨ ਅੱਜ ਦਾ 60 ਯੂਨਿਟ ਦਾ ਟਾਰਗੇਟ ਹੈਗਾ ਅਤੇ ਸਾਡੇ ਤਕਰੀਬਨ 40 ਯੂਨਿਟ ਜਿਹੜੇ ਕਿ ਉਹ ਇਸ ਟਾਈਮ ਤੱਕ ਹੋ ਚੁੱਕੇ ਆ ਅਤੇ ਜਿਸ ਹਿਸਾਬ ਨਾਲ ਸਾਡੀ ਸਪੀਡ ਚੱਲ ਰਹੀ ਹੈ ਡੋਨਰਸ ਦਾ ਸਪੋਰਟ ਮਿਲ ਰਹੀ ਹੈ ਅਤੇ ਬਹੁਤ ਜਲਦੀ ਅਸੀਂ ਜਿਹੜਾ ਕਿ ਆਪਣੇ ਟਾਰਗੇਟ ਨੂੰ ਪੂਰਾ ਕਰ ਲਵਾਂਗੇ। ਮੈਂ ਅਗਲੀ ਗੱਲ ਇਹੀ ਕਰਨਾ ਚਾਹੁੰਦਾ ਕਿ ਬੇਸਿਕਲੀ ਸਾਡਾ ਜਿਹੜਾ ਅੱਜ ਦਾ ਮੋਟਿਵ ਇਹੀ ਹੈ 14 ਤਰੀਕ ਨੂੰ ਕੈਂਪ ਰੱਖਣ ਦਾ ਇਹੀ ਹੈ ਕਿ ਅਸੀਂ ਜਿਹੜੇ ਪੁਲਵਾਮਾ ਦੇ ਵਿੱਚ ਜਿਹੜੇ ਸਾਡੇ ਭਰਾ ਅੱਜ ਦੇ ਦਿਨ ਸ਼ਹੀਦ ਹੋਏ ਸੀਗੇ ਇਹ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਕਰਦੇ ਹਾਂ। ਜਿੰਨੇ ਵੀ ਸਾਡੇ ਅੱਜ ਯੂਨਿਟ ਹੋਣਗੇ ਇਹ ਅਸੀਂ ਉਹਨਾਂ ਨੂੰ ਸਮਰਪਿਤ ਕਰਦੇ ਹਾਂ। ਮੈਂ ਅਪੀਲ ਕਰਦਾ ਕਿ ਸਾਡੇ ਨਾਲ ਆ ਕੇ ਜੁੜੋ ਕਿਉਂਕਿ ਇਹ ਜਿਹੜੀ ਸੇਵਾ ਇਹਦੇ 'ਚ ਯੂਥ ਦਾ ਰੋਲ ਸਭ ਤੋਂ ਜ਼ਿਆਦਾ ਹੈ। 18 ਸਾਲ ਤੋਂ ਲੈ ਕੇ 65 ਸਾਲ ਦਾ ਹਰ ਸਿਹਤਮੰਦ ਵਿਅਕਤੀ ਜਿਹੜਾ ਕਿ ਉਹ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦਾ। ਸੋ ਅਗਰ ਯੂਥ 18 ਸਾਲ 19 ਸਾਲ ਦੀ ਉਮਰ ਤੋਂ ਸ਼ੁਰੂ ਹੁੰਦਾ ਤਾਂ 65 ਸਾਲ ਦੀ ਉਮਰ ਤੱਕ ਬਲੱਡ ਡੋਨੇਟ ਕਰ ਸਕਦਾ। ਸੋ ਇਸ ਕਰਕੇ ਸਾਨੂੰ ਯੂਥ ਦੀ ਜ਼ਿਆਦਾ ਲੋੜ ਹੈ ਕਿਉਂਕਿ ਅੱਜ ਦਿਨ ਹੋਸਪਿਟਲਸ ਦੇ ਵਿੱਚ ਬਲੱਡ ਦੀ ਕਮੀ ਚੱਲਦੀ ਰਹਿੰਦੀ ਹੈ। ਮੈਨੂੰ ਕੱਲ੍ਹ ਵੀ ਇੱਕ ਹੋਸਪਿਟਲ ਤੋਂ ਕਾਲ ਆਈ ਹੈ ਕਿ ਸਾਡੇ ਕੋਲ ਬਿਲਕੁਲ ਵੀ ਬਲੱਡ ਨਹੀਂ ਹੈਗਾ। ਸੋ ਸਾਨੂੰ ਰੈਗੂਲਰ ਕਾਲਸ ਆਉਂਦੀਆਂ ਰਹਿੰਦੀਆਂ ਨੇ ਅਤੇ ਉਸ ਕਾਲਸ ਦੇ ਅਕੋਰਡਿੰਗਲੀ ਅਸੀਂ ਉਸ ਹੋਸਪਿਟਲ ਨਾਲ ਟਾਈ ਅਪ ਕਰਦੇ ਹਾਂ ਤਾਂ ਕਿ ਉੱਥੇ ਖੂਨ ਦੀ ਕਮੀ ਨਾ ਹੋਵੇ। ਇੱਕ ਵੱਡੇ ਥਰੂ ਹੋਰ ਕਲੀਅਰ ਕਰਨਾ ਚਾਹੁੰਦਾ, ਲੋਕ ਅਕਸਰ ਪੁੱਛਦੇ ਆ ਵੀ ਅਸੀਂ ਕੈਂਪ 'ਚ ਬਲੱਡ ਡੋਨੇਟ ਨਹੀਂ ਕਰਨਾ, ਵੀ ਕੈਂਪ 'ਚ ਬਲੱਡ ਡੋਨੇਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤਾਂ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਤੁਹਾਡੇ ਥਰੂ ਜਨਤਾ ਨੂੰ ਵੀ ਕਿ ਅਗਰ ਰਾਤ ਨੂੰ 2 ਵਜੇ ਤੁਹਾਨੂੰ ਬਲੱਡ ਦੀ ਜ਼ਰੂਰਤ ਪੈ ਜਾਂਦੀ ਹੈ ਤੁਹਾਡਾ ਕਿਹੜਾ ਰਿਸ਼ਤੇਦਾਰ ਤੁਹਾਡਾ ਫੋਨ ਚੱਕਦਾ? ਜੇ ਤੁਹਾਡੇ ਤੁਸੀਂ 100 ਰਿਸ਼ਤੇਦਾਰਾਂ ਨੂੰ ਫੋਨ ਕਰੋਗੇ 90 ਦੇ ਫੋਨ ਸਵਿੱਚ ਆਫ ਹੋਣਗੇ, 5 ਚੱਕਣਗੇ ਨਹੀਂ। ਜੇ 5 ਚੱਕਣਗੇ ਤਾਂ ਉਹ ਤੁਹਾਡਾ ਹੈਲਪ ਨਹੀਂ ਕਰਨ ਆਉਣਗੇ। ਤਾਂ ਉਸ ਟਾਈਮ ਬਲੱਡ ਬੈਂਕ ਦੇ ਵਿੱਚ ਅਗਰ ਬਲੱਡ ਪਿਆ ਤਾਂ ਤੁਹਾਨੂੰ 2 ਮਿੰਟ 'ਚ ਅਵੇਲੇਬਲ ਹੋ ਜਾਂਦਾ। ਇਸ ਕਰਕੇ ਬਲੱਡ ਡੋਨੇਸ਼ਨ ਕੈਂਪ 'ਤੇ ਬਲੱਡ ਡੋਨੇਟ ਕਰਨ ਦੀ ਵੀ ਆਪਣੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਰਾਤ ਨੂੰ 2 ਵਜੇ ਐਮਰਜੈਂਸੀ 'ਚ ਕੋਈ ਵੀ ਹੈ ਚੀਜ਼, ਤੁਸੀਂ ਕਿਸੇ ਦੀ ਹੈਲਪ ਕਰਨਾ ਵੀ ਜਾਓ, ਹੋ ਸਕਦਾ ਤੁਹਾਡਾ ਮੋਬਾਈਲ ਸਵਿੱਚ ਆਫ ਹੋਵੇ। ਸੋ ਦੋਨੋਂ ਪਾਸੇ ਤੋਂ ਮੈਂ ਗੱਲ ਕਰ ਰਿਹਾ ਜੀ। ਬਿਲਕੁਲ, ਸਾਡਾ ਐਨ ਜੀ ਓ ਦਾ ਨੰਬਰ ਹੈ ਜੀ 79-800-15-792, ਮੇਰਾ ਹੀ ਨੰਬਰ ਹੈ। 24 ਘੰਟੇ ਤੁਸੀਂ 365 ਦਿਨ ਜਦੋਂ ਮਰਜ਼ੀ ਕਾਲ ਕਰ ਲਓ। ਬਾਈ ਚਾਂਸ ਕਾਲ ਮਿਸ ਹੋ ਗਈ ਜੀ ਤਾਂ ਵਿਦਿਨ ਅੱਧਾ ਘੰਟਾ ਤੁਹਾਡਾ ਤੁਹਾਨੂੰ ਕਾਲ ਬੈਕ ਜ਼ਰੂਰ ਆਏ। 79-800-63-15-792। ਅੱਜ ਵਿਸ਼ਵਕਰਮਾ ਧਰਮਸ਼ਾਲਾ ਬਸੀ ਜੋਧੇਵਾਲ ਵਿਖੇ ਦੀ ਕੰਪਲੀਟ ਬੋਡੀ ਜਿੰਮ ਔਰ ਦੀ ਰੈੱਡ ਫਾਊਂਡੇਸ਼ਨ ਐਨ ਜੀ ਓ ਵੱਲੋਂ ਜੋ ਮਿਲ ਕੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਉਸ ਮੌਕੇ 'ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਜੋ ਬਲੱਡ ਡੋਨੇਸ਼ਨ ਕੈਂਪ ਹੈ ਸਾਡੇ ਕਸਤੂਰੀ ਲਾਲ ਜੀ ਸਹਾਰਨ ਉਹਨਾਂ ਦੇ ਜਨਮ ਦਿਨ ਦੇ ਮੌਕੇ 'ਤੇ ਉਹਨਾਂ ਦੇ ਬੇਟਿਆਂ ਨੇ ਜਿਹੜੇ ਕਿ ਕੰਪਲੀਟ ਬੋਡੀ ਜਿੰਮ ਦੇ ਮਾਲਕ ਆ, ਉਹਨਾਂ ਨੇ ਜਿਹੜੇ ਪੁਲਵਾਮਾ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ। ਇਹਨਾਂ ਨੇ ਆਪਣਾ ਬਰਥਡੇ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਦੇ ਹੋਏ ਮਨਾਇਆ ਇਹਨਾਂ ਨੇ ਆਪਣਾ ਜਨਮਦਿਨ। ਔਰ ਇਹ ਬੜੀ ਅੱਛੀ ਇੱਕ ਐਨ ਜੀ ਓ ਜੋ ਕੰਮ ਕਰ ਰਹੀ ਹੈ ਕਿਉਂਕਿ ਬਲੱਡ ਡੋਨੇਸ਼ਨ ਬੜਾ ਦਾਨ ਮੰਨਿਆ ਗਿਆ ਔਰ ਹਰ ਜ਼ਰੂਰਤਮੰਦ ਬੰਦੇ ਦੇ ਕੰਮ ਬਲੱਡ ਆਉਂਦਾ, ਜਿਹਦੇ ਨਾਲ ਇਹਦੇ ਨਾਲ ਕਈ ਜ਼ਿੰਦਗੀਆਂ ਬਚ ਜਾਂਦੀਆਂ। ਸੋ ਅੱਜ ਦੇ ਇਸ ਮੌਕੇ 'ਤੇ ਜਿੱਥੇ ਕਸੂਰੀ ਲਾਲ ਜੀ ਨੂੰ ਮੈਂ ਬਰਥਡੇ ਦੀ ਮੁਬਾਰਕਬਾਦ ਦਿੰਦਾ, ਉੱਥੇ ਹੀ ਜੋ ਪੁਲਵਾਮਾ ਦੇ ਸਾਡੇ ਸ਼ਹੀਦ ਆ ਉਹਨਾਂ ਦੇ ਚਰਨਾਂ 'ਚ ਨਮਨ ਵੀ ਕਰਦਾ। ਔਰ ਇਹ ਐਨ ਜੀ ਓ ਇਸੇ ਤਰੀਕੇ ਨਾਲ ਕੰਮ ਕਰਦੀ ਰਹੇ ਔਰ ਜੋ ਪ੍ਰੇਰਨਾ ਦਿੱਤੀ ਇਹਨਾਂ ਨੇ ਦਾ ਕੰਪਲੀਟ ਬੋਡੀ ਜਿੰਮ ਦੇ ਸਾਡੇ ਜੋ ਬੱਚੇ ਆ ਉਹਨਾਂ ਨੇ ਇਸ ਪਾਸੇ ਸਹੀ ਪਾਸੇ ਜੋ ਤੁਰੇ ਆ ਉਹਨਾਂ ਨੂੰ ਕਹੂੰਗਾ ਕਿ ਬੜਾ ਅੱਛਾ ਉਹਨਾਂ ਨੇ ਇਹ ਕੀਤਾ, ਉਹਨਾਂ ਦੀ ਸ਼ਲਾਘਾ ਕਰਦਾ ਔਰ ਵਧਾਈ ਵੀ ਦਿੰਦਾ। ਤਾਂ ਕੋਈ 40 ਕੁ ਹੋ ਗਏ ਹਨਾ? ਹਾਂਜੀ 40 ਕੁ ਹੋ ਗਏ, ਬਾਕੀ ਆ ਰਹੇ ਹਜੇ। ਅਤੇ 100 ਬੰਦੇ ਦਾ ਟਾਰਗੇਟ ਹੈ ਇਹਨਾਂ ਨੇ। ਪਹਿਲੀ ਵਾਰੀ ਜੋ ਦਾ ਕੰਪਲੀਟ ਬੋਡੀ ਜਿੰਮ ਦੇ ਹੈਗੇ ਬੱਚੇ ਹੈਗੇ ਇਹਨਾਂ ਨੇ ਪਹਿਲੀ ਵਾਰੀ ਇਹ ਕੈਂਪ ਲਗਾਇਆ ਔਰ ਇਹ ਪ੍ਰੇਰਨਾ ਹੈਗੀ ਆ ਜੋ ਰੈੱਡ ਫਾਊਂਡੇਸ਼ਨ ਐਨ ਜੀ ਓ ਦੇ ਵੱਲੋਂ ਉਹਨਾਂ ਨੇ।